ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਖੁਦਾ ਬਾਪ ਦੇ ਦਿਲ ਦੀ ਪੁਕਾਰ, ਪਿਤਾ ਦੀ ਪਿਆਰ ਭਰੀ ਚਿੱਠੀ। ਮੇਰੇ ਪੁੱਤਰ, ਤੂੰ ਮੈਨੂੰ ਨਹੀਂ ਜਾਣਦਾ ਹੈ, ਪਰ ਮੈਂ ਤੇਰੇ ਬਾਰੇ ਸਭ ਕੁਝ ਜਾਣਦਾ ਹਾਂ। ਮੈਂ ਤੇਰਾ ਉੱਠਣਾ ਬੈਠਣਾ ਵੀ ਜਾਣਦਾ ਹਾਂ। ਮੈਂ ਤੇਰੇ ਇੱਕ ਇੱਕ ਰਾਹ ਨੂੰ ਜਾਣਦਾ ਹਾਂ। ਤੇਰੇ ਸਿਰ ਦਾ ਇੱਕ ਇੱਕ ਵਾਲ ਵੀ ਮੇਰਾ ਗਿਣਿਆ ਹੋਇਆ ਹੈ, ਕਿਉਂਕਿ ਤੂੰ ਮੇਰੇ ਸਰੂਪ ਤੋਂ ਬਣਾਇਆ ਗਿਆ ਹੈ। ਤੂੰ ਮੇਰੇ ਵਿੱਚ ਜਿਉਂਦਾ, ਚੱਲਦਾ ਫਿਰਦਾ ਅਤੇ ਕਾਇਮ ਹੈ, ਕਿਉਂਕਿ ਤੂੰ ਮੇਰਾ ਅੰਸ਼ ਹੈ। ਤੇਰੇ ਜੰਮਣ ਤੋਂ ਪਹਿਲਾਂ ਹੀ ਮੈਂ ਤੈਨੂੰ ਜਾਣਦਾ ਹਾਂ। ਸਭ ਕੁਝ ਰਚਣ ਦੇ ਵੇਲੇ ਹੀ ਮੈਂ ਤੈਨੂੰ ਚੁਣ ਲਿਆ ਸੀ। ਤੇਰਾ ਵਜੂਦ ਵਿੱਚ ਆਉਣਾ ਐਵੇਂ ਹੀ ਨਹੀਂ ਹੈ। ਤੇਰੇ ਹੋਂਦ ਵਿੱਚ ਆਉਣ ਬਾਰੇ ਮੇਰੀ ਕਿਤਾਬ ਵਿੱਚ ਲਿਖਿਆ ਹੋਇਆ ਹੈ। ਮੈਂ ਹੀ ਤੇਰੇ ਜੰਮਣ ਦਾ ਇੱਕ ਵੇਲਾ ਰੱਖਿਆ, ਤੂੰ ਕਿੱਥੇ ਰਹੇਗਾ ਇਹ ਵੀ ਮੈਂ ਹੀ ਨਿਰਧਾਰਿਤ ਕੀਤਾ। ਤੇਰੀ ਰਚਨਾ ਬੜੀ ਨਿਰਾਲੀ ਅਤੇ ਅਦਭੁਤ ਹੈ। ਮੈਂ ਹੀ ਤੈਨੂੰ ਤੇਰੀ ਮਾਂ ਦੀ ਕੁੱਖ ਵਿੱਚ ਬਣਾਇਆ। ਤੇਰੇ ਜੰਮਣ ਦੇ ਦਿਨ ਮੈਂ ਤੈਨੂੰ ਦੁਨੀਆ ਦੇ ਵਿੱਚ ਲੈ ਆਇਆ। ਜਿਹੜੇ ਮੈਨੂੰ ਨਹੀਂ ਜਾਣਦੇ, ਉਹ ਗਲਤ ਢੰਗ ਨਾਲ ਮੈਨੂੰ ਪੇਸ਼ ਕਰਦੇ ਹਨ। ਮੈਂ ਤੇਰੇ ਨਾਲ ਗੁੱਸੇ ਨਹੀਂ ਹਾਂ, ਸਗੋਂ ਮੈਂ ਤਾਂ ਖੁਦ ਪਿਆਰ ਦਾ ਇੱਕ ਰੂਪ ਹਾਂ। ਮੈਂ ਆਪਣਾ ਪਿਆਰ ਤੇਰੇ 'ਤੇ ਵਾਰਨਾ ਚਾਹੁੰਦਾ ਹਾਂ। ਮੈਂ ਇਹ ਇਸ ਲਈ ਨਹੀਂ ਕਹਿੰਦਾ ਕਿ ਤੂੰ ਮੇਰਾ ਪੁੱਤਰ ਅਤੇ ਮੈਂ ਤੇਰਾ ਬਾਪ ਹਾਂ, ਬਲਕਿ ਇਸ ਲਈ ਕਿ ਤੈਨੂੰ ਸੰਸਾਰ ਪਿਤਾ ਨਾਲੋਂ ਵੱਧ ਪਿਆਰ ਦੇਣਾ ਚਾਹੁੰਦਾ ਹਾਂ, ਕਿਉਂਕਿ ਮੈਂ ਇੱਕ ਸੰਪੂਰਨ ਪਿਤਾ ਹਾਂ। ਸਾਰੀਆਂ ਭਲੀਆਂ ਬਰਕਤਾਂ ਮੇਰੇ ਕੋਲੋਂ ਹੀ ਮਿਲਦੀਆਂ ਹਨ, ਕਿਉਂਕਿ ਮੈਂ ਹੀ ਤੇਰੀਆਂ ਲੋੜਾਂ ਨੂੰ ਪੂਰਾ ਕਰਦਾ ਹਾਂ। ਮੇਰੀਆਂ ਯੋਜਨਾਵਾਂ ਤੇਰੀਆਂ ਆਸਾਂ ਨੂੰ ਪੂਰਾ ਕਰਨ ਵਾਲੀਆਂ ਹਨ, ਕਿਉਂਕਿ ਮੈਂ ਤੈਨੂੰ ਕਦੇ ਵੀ ਖਤਮ ਨਾ ਹੋਣ ਵਾਲਾ ਪਿਆਰ ਕਰਦਾ ਹਾਂ। ਮੇਰੇ ਦਿਲ ਵਿੱਚ ਤੇਰੀ ਭਲਿਆਈ ਲਈ ਸਮੁੰਦਰ ਦੀ ਰੇਤ ਦੇ ਕਣਾਂ ਵਾਂਗ ਸੋਚਾਂ ਹਨ। ਇਹਨਾਂ ਹੀ ਸੋਚਾਂ ਨਾਲ ਮੈਂ ਗੀਤ ਗਾ ਕੇ ਖੁਸ਼ ਹੁੰਦਾ ਹਾਂ, ਅਤੇ ਮੈਂ ਤੇਰੀ ਭਲਿਆਈ ਹਮੇਸ਼ਾ ਕਰਦਾ ਰਹਾਂਗਾ, ਕਿਉਂਕਿ ਤੂੰ ਹੀ ਮੇਰਾ ਵਡਮੁੱਲਾ ਧਨ ਹੈ। ਮੈਂ ਦਿਲ ਜਾਣ ਤੋਂ ਚਾਹੁੰਦਾ ਹਾਂ ਕਿ ਤੂੰ ਮੇਰੇ ਵਿੱਚ ਮਜ਼ਬੂਤ ਰਹੇ। ਮੈਂ ਤੇਰੇ ਜੀਵਨ ਵਿੱਚ ਵੱਡੇ ਵੱਡੇ ਕੰਮ ਕਰਨਾ ਚਾਹੁੰਦਾ ਹਾਂ। ਜੇ ਤੂੰ ਮੈਨੂੰ ਸੱਚੇ ਮਨੋਂ ਲੱਭੇਗਾ ਤਾਂ ਪਾ ਜਾਵੇਂਗਾ। ਤੂੰ ਮੇਰੇ ਵਿੱਚ ਹੋ ਕੇ ਮਸਤ ਰਹਿ, ਮੈਂ ਤੇਰੇ ਦਿਲ ਦੀ ਹਰ ਇੱਕ ਮੁਰਾਦ ਪੂਰੀ ਕਰਾਂਗਾ। ਭਲੀਆਂ ਮੁਰਾਦਾਂ ਦੀ ਚਾਹਤ ਵੀ ਮੈਂ ਹੀ ਦਿੰਦਾ ਹਾਂ। ਮੈਂ ਤੇਰੇ ਲਈ ਹਰ ਉਹ ਭਲਿਆਈ ਕਰਨਾ ਚਾਹੁੰਦਾ ਹਾਂ ਜਿਹੜੀਆਂ ਕਦੇ ਤੇਰੇ ਚਿੱਤ ਧਿਆਨ ਵਿੱਚ ਵੀ ਨਹੀਂ ਆਈਆਂ ਹੋਣਗੀਆਂ, ਕਿਉਂਕਿ ਮੈਂ ਤੈਨੂੰ ਭਲਿਆਈ ਲਈ ਵਧਾਵਾ ਦੇਣ ਵਾਲਾ ਹਾਂ। ਮੈਂ ਤੈਨੂੰ ਹਰ ਔਖੇ ਅਤੇ ਅੜੇ ਵੇਲੇ ਵਿੱਚ ਸੰਭਾਲਣ ਵਾਲਾ ਤੇਰਾ ਪਿਤਾ ਹਾਂ। ਜਦੋਂ ਤੇਰਾ ਦਿਲ ਟੁੱਟਿਆ ਹੁੰਦਾ ਹੈ, ਤਦੋਂ ਮੈਂ ਹੀ ਤੈਨੂੰ ਸੰਭਾਲਦਾ ਹਾਂ, ਜਿਵੇਂ ਅਯਾਲੀ ਭੇਡਾਂ ਨੂੰ ਗੋਦੀ ਚੁੱਕ ਕੇ ਆਪਣੇ ਦਿਲ ਨਾਲ ਲਾ ਕੇ ਰੱਖਦਾ ਹੈ, ਇਵੇਂ ਹੀ ਮੈਂ ਵੀ ਰੱਖਦਾ ਹਾਂ। ਮੈਂ ਤੇਰੀਆਂ ਅੱਖੀਆਂ ਦੇ ਸਾਰੇ ਹੰਝੂਆਂ ਨੂੰ ਪੂੰਝ ਦੇਵਾਂਗਾ ਅਤੇ ਤੇਰੇ ਸਾਰੇ ਦੁੱਖਾਂ ਨੂੰ ਦੂਰ ਕਰ ਦੇਵਾਂਗਾ। ਮੈਂ ਤੇਰਾ ਪਿਤਾ ਹਾਂ ਅਤੇ ਆਪਣੇ ਪੁੱਤਰ ਯੇਸੂ ਮਸੀਹ ਵਾਂਗ ਤੈਨੂੰ ਪਿਆਰ ਕਰਦਾ, ਕਿਉਂਕਿ ਉਸੇ ਦੇ ਵਸੀਲੇ ਮੇਰਾ ਪਿਆਰ ਤੇਰੇ 'ਤੇ ਪ੍ਰਗਟ ਹੋਇਆ। ਉਸੇ ਵਿੱਚ ਮੇਰੀ ਭਰਪੂਰੀ ਵਸਦੀ ਹੈ। ਉਸੇ ਨੇ ਮੈਨੂੰ ਪ੍ਰਗਟ ਕੀਤਾ ਅਤੇ ਦੱਸਿਆ ਕਿ ਮੈਂ ਭਲਿਆਈ ਚਾਹੁੰਦਾ ਹਾਂ ਅਤੇ ਤੁਹਾਡੇ ਪਾਪ ਨਹੀਂ ਗਿਣਦਾ ਹਾਂ। ਯੇਸੂ ਮਸੀਹ ਨੇ ਹੀ ਮੇਰੇ ਨਾਲ ਮਿਲਾਪ ਕਰਾਉਣ ਵਾਸਤੇ ਆਪਣਾ ਫਿਦਿਆ ਦਿੱਤਾ। ਉਸ ਦਾ ਫਿਦਿਆ ਮੇਰੇ ਪਿਆਰ ਦੀ ਸਭ ਤੋਂ ਵੱਡੀ ਮਿਸਾਲ ਹੈ। ਤੇਰਾ ਪਿਆਰ ਪਾਉਣ ਲਈ ਮੈਂ ਆਪਣਾ ਸਭ ਕੁਝ ਦੇ ਦਿੱਤਾ। ਜੇ ਤੂੰ ਮੇਰੇ ਪੁੱਤਰ ਯੇਸੂ ਮਸੀਹ ਨੂੰ ਕਬੂਲ ਕਰਦਾ ਹੈ ਤਾਂ ਮੈਨੂੰ ਹੀ ਕਬੂਲ ਕਰਦਾ ਹਾਂ, ਅਤੇ ਮੇਰੇ ਪਿਆਰ ਤੋਂ ਤੈਨੂੰ ਕੋਈ ਵੀ ਵਾਂਝਿਆ ਨਹੀਂ ਕਰ ਸਕੇਗਾ। ਘਰ ਵਾਪਸ ਆ ਜਾ ਪੁੱਤਰ, ਮੈਂ ਅਜਿਹੀ ਖੁਸ਼ੀ ਸਵਰਗ ਵਿੱਚ ਮਨਾਵਾਂਗਾ
ਜਿਹੜੀ ਕਦੇ ਵੀ ਮਨਾਈ ਨਾ ਗਈ ਹੋਵੇ। ਮੈਂ ਤੇਰਾ ਪਿਤਾ ਸੀ ਅਤੇ ਹਮੇਸ਼ਾ ਰਹਾਂਗਾ। ਬਸ ਮੈਂ ਤੈਨੂੰ ਇੱਕੋ ਹੀ ਗੱਲ ਪੁੱਛਦਾ ਹਾਂ ਕਿ ਤੂੰ ਮੇਰਾ ਪੁੱਤਰ ਬਣੇਗਾ। ਪੁੱਤਰ, ਮੈਂ ਤੇਰੀਆਂ ਰਾਹਾਂ ਤੱਕ ਰਿਹਾ ਹਾਂ। ਪਿਆਰ ਸਹਿਤ, ਤੇਰਾ ਪਿਤਾ।